होर सक्सेस स्टोरी मैं थोड़े नाल शेयर करन जा रही हूं। अमनदीप कुमार मानसा तो नहीं ते मानसा तो पटियाले दे विच सैकड़ा हजारा एजेंट आते ने बट इन्नी दूर वो आए उन्होंने पेरेंट्स ने साडे ते ट्रस्ट किया। जस्ट उन्होंने साडिया सोशल मीडिया इंस्टाग्राम वगैरह ते वीडियोज देखिया सी कदे भी सानू परसनली नहीं जानते सीगे। सत श्री अकाल भाई साहब नूं की हाल चाल ने जी सब दे। यह अज अपना हैगा वीडियो का पार्ट टू। जिवें तुहानूं कल वाले ब्लॉग च मैं दस्या सीगा कि इहदा पार्ट टू आपां 6 बजे लॉन्च कर रिलीज़ कर दांगे सुबह, ते हुण आपां लॉन्च कर दित्ता। तुसीं ध्यान नाल देखना, ध्यान नाल वीडियो सुननी है सारी, स्किप भी नहीं करना। जे स्किप करता भाई कोई ना कोई इनफॉर्मेशन रह जाऊगी फिर तुसीं मैनूं कमेंट बॉक्स विच पुछोगे कि सर इह की इह इदां की इदां किवें इदां किवें। इस लई सारी वीडियो ध्यान नाल देखनी है भाई। ਤੁਸੀਂ ਮੈਨੂੰ ਪੁੱਛ ਵੀ ਰਹੇ ਸੀਗੇ ਕਿ ਪੀ ਟੀ ਈ ਤੇ ਵੀਜ਼ਾ ਲੱਗਦਾ ਹੈ ਕਿ ਨਾ, ਉਹ ਵੀ ਬਈ ਆਪਾਂ ਡਾਊਟ ਕਲੀਅਰ ਕਰਤਾ ਇਸ ਵੀਡੀਓ 'ਚ। ਮੇਰਾ ਵੀਜ਼ਾ ਹੀ ਆਇਆ, ਪੀ ਟੀ ਈ 'ਤੇ ਆਇਆ ਬਈ ਵੀਜ਼ਾ ਮੇਰਾ। ਤੁਸੀਂ ਵੀਡੀਓ ਧਿਆਨ ਨਾਲ ਦੇਖਿਓ, ਫਿਰ ਆਪਾਂ ਇਸ ਤੋਂ ਬਾਅਦ ਗੱਲ ਕਰਦੇ ਹਾਂ, ਠੀਕ ਹੈ। ਇਹ ਜਾ ਰਹੇ ਨੇ ਮੰਮੀ ਡੈਡੀ, एस आर वीज़ा कंसल्टेंट। यह है बई जी एजेंसी एस आर विला की, जितों मैं फाइल लगवाई अपनी। मैं थोनों एड्रेस वगैरह सब कुछ मैनशन कर दूँगा एंड दी। अमनदीप कुमार मानसा तो नहीं ते मानसा तो पटियाले दे विच सैकड़ा हजारा एजेंट आते ने बट इन्नी दूर वो आए उन्होंने पेरेंट्स ने साडे ते ट्रस्ट किया। जस्ट उन्होंने साडिया सोशल मीडिया इंस्टाग्राम वगैरह ते वीडियोज देखिया सी कदे भी सानू परसनली नहीं जानते सीगे बट बाकी जानते हाँ अमन की प्रोफाइल किदां दी सी ते एस आर वीजा कंसल्टेंट्स नाल उन्हां दी सर्विसेज किदां दी आ रही। सो फर्स्ट ऑफ ऑल कंग्रेचुलेशन अमन। मेरा नाम अमनदीप है जी, मैं मानसा का रहने वाला। मेरे पी टी विच 56 ओवरऑल स्कोर सी, मेरी प्लस टू सी 2018 विच। टोटल 4 साल का गैप सीगा, इन्होंने मेरा वीजा अप्रूव करा के दिता गा। मैं बहुत वधिया लगे, बाय हार्ट मैं कहना चाहना कि बहुत वधिया एजेंट ने। मैं सब नूं यही रिकमेंड करूंगा कि तुसीं अपना ही वीजा इन्हां तों लगवाओ। थैंक यू। ਸਾਨੂੰ ਬਹੁਤ ਖੁਸ਼ੀ ਹੈ ਅਸੀਂ ਆਪਦੀ ਮੇਰਾ ਅਮਨਦੀਪ ਦਾ ਬੇਟੇ ਦਾ ਇੰਨਾ ਕੋਈ ਵੀਜ਼ਾ ਆਇਆ ਜੀ। ਪੰਜਾਬ ਦੇ ਵਿੱਚ ਵੈਸੇ ਬਹੁਤ ਜ਼ਿਆਦਾ ਫਰੋਡ ਚੱਲਦੀ ਹੈ ਜੀ, ਅਤੇ ਇਹਨਾਂ ਨੇ ਕਰਕੇ ਮੈਂ ਤੁਹਾਨੂੰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਕਰਦਾ ਇਹਨਾਂ ਕੋਲ ਵੀਜ਼ਾ ਆਇਆ ਸਾਰੇ। ਤੁਸੀਂ ਇਹਨਾਂ ਕੋਈ ਚਾਹੋ ਤੇ ਵੀਜ਼ਾ ਲਓ। ਤੁਸੀਂ ਕੋਈ ਬਹੁਤ ਵੱਡੇ ਨਾਲ ਕੋਈ ਫਰੋਡ ਜੀ ਕੀਤੀ, ਬਹੁਤ ਬਹੁਤ ਵਧੀਆ ਵੀਜ਼ਾ ਲੱਗਿਆ ਆਪਣਾ, ਬਹੁਤ ਬਹੁਤ ਧੰਨਵਾਦ। ਅਸੀਂ ਅੱਗੇ ਇਹੀ ਕਹਾਂਗੇ ਹਰ ਕੋਈ ਵੀਜ਼ਾ ਆਪਣੇ ਕੋਲ ਲਵਾ।
ਸੁਬਰਤ ਮੈਮ ਨੇ ਸਰ ਵੀਜ਼ਾ ਕੰਸਲਟੈਂਟ ਦੇ ਮੇਨ ਹੈਡ ਜੋ ਹੈਗੇ ਨੇ ਮੇਰਾ ਇਹਨਾਂ ਨੇ ਵੀਜ਼ਾ ਅਪਰੂਵ ਕਰਕੇ ਦਿੱਤਾ ਪੀ ਟੀ 'ਤੇ ਮੇਰਾ ਵੀਜ਼ਾ ਹੈ 56 ਸਕੋਰ ਸੀ ਤੁਸੀਂ ਮੈਨੂੰ ਡਾਊਟ ਵਗੈਰਾ ਪੁੱਛ ਰਹੇ ਸੀਗੇ ਕਿ ਪੀ ਟੀ 'ਤੇ ਵੀਜ਼ਾ ਨਹੀਂ ਹੁੰਦਾ ਸਰ ਸਾਨੂੰ ਦੱਸੋ ਕਿਵੇਂ ਕਰੀਏ ਕਿਵੇਂ ਨਾ ਸੋ ਤੁਹਾਨੂੰ ਮੈਮ ਤੁਸੀਂ ਇਹਨਾਂ ਨੂੰ ਮੇਰੇ ਸਟੂਡੈਂਟ ਜਿਹੜੇ ਮੇਰੇ ਵੀਰ ਮੇਰੇ ਭੈਣ ਭਰਾ ਫਰੈਂਡਸ ਹੈਗੇ ਨੇ ਇਹਨਾਂ ਨੂੰ ਕਲੀਅਰ ਕਰਕੇ ਦੱਸੋ ਕਿ ਪੀ ਟੀ 'ਤੇ ਵੀਜ਼ਾ ਆਉਂਦਾ ਜਾਂ ਨਹੀਂ ਆਉਂਦਾ ਕੈਨੇਡਾ ਐਕਸੈਪਟ ਕਰਦਾ ਕਿ ਨਹੀਂ ਸਭ ਤੋਂ ਪਹਿਲਾਂ ਤਾਂ ਮੈਂ ਹਰਜੋਤ ਕੌਰ ਐਸ ਆ ਵੀਜ਼ਾ ਕੰਸਲਟੈਂਟਸ ਪਟਿਆਲਾ ਤੋਂ ਅਤੇ ਮੈਂ ਤੁਹਾਡੇ ਸਾਰਿਆਂ ਨੂੰ ਪਿਆਰ ਪਿਆਰੀ ਸਤਿ ਸ਼੍ਰੀ ਅਕਾਲ ਕਹੂੰਗੀ ਦੂਜੀ ਗੱਲ ਕਿ ਜਿੰਨੇ ਵੀ ਸਾਡੇ ਕੋਲ ਸਟੂਡੈਂਟਸ ਆਉਂਦੇ ਨੇ ਜੋ ਸਪੈਸ਼ਲੀ ਪੀ ਟੀ ਈ ਹੋਲਡਰ ਨੇ ਉਹਨਾਂ ਦੇ ਸਭ ਦੇ ਮਾਇੰਡ 'ਚ ਇਹੀ ਹੁੰਦਾ ਕਿ ਸਾਡੀ ਫਾਈਲ ਨੋਨ ਐਸ ਡੀ ਐਸ ਲੱਗੇਗੀ ਤਾਂ ਕੈਨੇਡਾ ਦਾ ਸਕਸੈਸ ਰੇਟ ਕੀ ਹੈ ਕੈਨੇਡਾ ਦੇ ਕਿਹੜੇ ਕਿਹੜੇ ਕਾਲਜਸ ਐਕਸੈਪਟ ਕਰਦੇ ਨੇ ਸਭ ਤੋਂ ਪਹਿਲੀ ਗੱਲ ਤਾਂ ਦੇਖੋ ਮੈਂ ਜਸਟ ਬੋਲ ਕੇ ਨਹੀਂ ਕਹੂੰਗੀ ਆਪਣੇ ਕੋਲ ਬੋਲਣ ਤੋਂ ਬਿਨਾਂ ਰਿਜ਼ਲਟ ਵੀ ਹੈ ਅਮਨ ਦਾ ਜਿੱਦਾਂ ਕਿ ਵੀਜ਼ਾ ਆ ਗਿਆ ਹੈ ਪੀ ਟੀ 'ਤੇ ਇਹਨਾਂ ਦੇ 56 ਸਕੋਰ ਸੀਗੇ 12th ਤੋਂ ਬਾਅਦ 4 ਸਾਲ ਦਾ ਗੈਪ ਸੀਗਾ ਸੋ ਹੁਣ ਕੈਨੇਡਾ ਪੀ ਟੀ ਈ ਨੂੰ ਐਕਸੈਪਟ ਕਰਦੀ ਹੈ ਸੋ ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ ਪੀ ਟੀ ਈ ਨੂੰ ਬਹੁਤ ਜ਼ਿਆਦਾ ਇਸ ਟਾਈਮ ਇੰਪੋਰਟੈਂਸ ਮਿਲ ਰਹੀ ਹੈ ਪੀ ਟੀ ਸਟੂਡੈਂਟਸ ਦੇ ਰਿਜ਼ਲਟ ਬਹੁਤ ਜਲਦੀ ਆ ਰਹੇ ਨੇ ਜਦਕਿ ਪੀ ਟੀ ਈ ਨੋਨ ਐਸ ਡੀ ਐਸ ਕੈਟੇਗਰੀ ਦੇ ਵਿੱਚ ਫਾਈਲ ਲਾਂਚ ਹੁੰਦੀ ਹੈ ਪੀ ਟੀ ਈ ਤੇ ਫਾਈਲ ਲਾਉਣ ਤੋਂ ਪਹਿਲਾਂ ਆਪਣਾ ਏਜੰਟ ਸਹੀ ਜ਼ਰੂਰ ਚੁਣ ਲਓ ਕਿਉਂਕਿ ਪੀ ਟੀ ਈ ਦੀ ਫਾਈਲ ਦੇ ਵਿੱਚ ਐਕਸਟਰਾ ਡਾਕੂਮੈਂਟੇਸ਼ਨ ਹੁੰਦੀ ਹੈ ਥੋੜੇ ਜਿਹੇ ਡਾਕੂਮੈਂਟ ਐਕਸਟਰਾ ਲੱਗਦੇ ਨੇ ਕਿ ਫਾਈਲਿੰਗ ਥੋੜੀ ਡਿਫਰੈਂਟ ਹੁੰਦੀ ਹੈ ਬਟ ਯੈਸ ਵੀਜ਼ਾ ਵੀ ਆ ਜਾਂਦਾ ਅਮਨ ਤੋਂ ਬਿਨਾਂ ਸਾਡੇ ਘੱਟ ਤੋਂ ਘੱਟ ਮੈਨੂੰ ਲੱਗਦਾ ਕਿ 10 ਤੋਂ 11 ਸਟੂਡੈਂਟਸ ਹੋਣਗੇ ਜਿਨ੍ਹਾਂ ਦੀਆਂ ਪੀ ਟੀ ਈ ਤੇ ਆਲਰੇਡੀ ਰਿਜ਼ਲਟ ਆ ਗਏ ਨੇ ਤੇ ਵੀਜ਼ਾ ਆ ਚੁੱਕੇ ਨੇ ਤੇ ਕੁਛ ਸਟੂਡੈਂਟਸ ਹਜੇ ਵੀ ਨੇ ਜਿਨ੍ਹਾਂ ਦੀਆਂ ਫਾਈਲਾਂ ਅੰਬੈਸੀ 'ਚ ਨੇ ਤੇ ਉਹਨਾਂ ਦੇ ਰਿਜ਼ਲਟ ਵੀ ਤੁਸੀਂ ਸਾਡੇ ਐਸ ਆਰ ਵੀਜ਼ਾ ਕੰਸਲਟੈਂਟਸ ਅਗਰ ਤੁਸੀਂ ਯੂਟਿਊਬ ਤੇ ਸਰਚ ਕਰੋਗੇ ਤਾਂ ਹਰਜੋਤ ਕੌਰ ਮੇਰੇ ਨਾਮ ਤੋਂ ਚੈਨਲ ਹੈ ਤੁਸੀਂ ਉੱਥੇ ਵੀ ਦੇਖ ਸਕਦੇ ਹੋ ਅਦਰਵਾਈਜ਼ ਸਾਡੇ ਇੰਸਟਾਗ੍ਰਾਮ ਜਾਂ ਫੇਸਬੁੱਕ ਪੇਜ ਤੇ ਵੀ ਸਾਨੂੰ ਸਰਚ ਕਰ ਸਕਦੇ ਹੋ ਤੇ ਦੋਸਤੋ ਬਾਕੀ ਮੈਂ ਇਹਨਾਂ ਦਾ ਐਡਰੈਸ ਵਗੈਰਾ ਤਾਂ ਇਹਨਾਂ ਦਾ ਇੰਸਟਾਗ੍ਰਾਮ ਪੇਜ ਤੁਹਾਨੂੰ ਮੈਂ ਸ਼ੋਅ ਕਰ ਦੂੰਗਾ ਤੁਹਾਡੇ ਮੂਹਰੇ ਆ ਚੁੱਕਿਆ ਹੋਣਾ ਤੇ ਇੱਕ ਗੱਲ ਹੋਰ ਦੋਸਤੋ ਕਈ ਆਪਣੇ ਸਟੂਡੈਂਟ ਬਹੁਤ ਭੜਕੇ ਰਹਿੰਦੇ ਨੇ ਕਿ ਪੰਜਾਬ 'ਚ ਕਿੱਥੇ ਕਿਹੜਾ ਆਪਾਂ ਨੂੰ ਸਹੀ ਏਜੰਟ ਕੋਲ ਜਾਈਏ ਕਿੱਥੇ ਫਾਈਲ ਹੋਈਏ ਦੋਸਤੋ ਇਹਨਾਂ ਕੋਲ ਜੀ ਆਓ ਇਹਨਾਂ ਕੋਈ ਫਰੋਡਬਾਜ਼ੀ ਨਹੀਂ ਕੀਤੀ ਇਹਨਾਂ ਨੇ ਬਿਲਕੁਲ ਇੱਕ ਨੰਬਰ 'ਚ ਕੰਮ ਕਰਵਾਇਆ ਬਾਏ ਹਾਰਟ ਕਹਿੰਦਾ ਮੈਂ ਹੋਨੈਸਟਲੀ ਬੰਦੇ ਨੇ ਬਹੁਤ ਵਧੀਆ ਹਰਜੋਤ ਮੈਮ ਨੇ ਬਹੁਤ ਵਧੀਆ ਭੁਪਿੰਦਰ ਸਰ ਨੇ ਸਭ ਦਾ ਮੈਂ ਥੈਂਕ ਯੂ ਕਰ ਦਾਂਗਾ ਤੇ ਤੁਸੀਂ ਇਹਨਾਂ ਕੋਲ ਹੀ ਵੀਜ਼ਾ ਲਗਵਾਓ ਮੈਂ ਸਭ ਨੂੰ ਹੀ ਰਿਕਮੈਂਡ ਕਰ ਦਾਂਗਾ ਥੈਂਕ ਯੂ ਸੋ ਮੱਚ ਪਾਸਪੋਰਟ ਆਪਾਂ ਚੱਕ ਲਿਆ ਬਹੁਤ ਨਜ਼ਾਰਾ ਆ ਗਿਆ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਆ ਮੰਮੀ ਡੈਡੀ ਪੂਰੇ ਖੁਸ਼ ਨੇ ਦੋਨੇ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ ਅੱਜ ਵਾਲਾ ਅਤੇ ਇੱਕ ਗੱਲ ਹੋਰ ਯਾਰ ਇਹ ਨਾ ਐਸ ਆਰ ਵੀਜ਼ਾ ਵਾਲੇ ਏਜੰਟ ਬਾਈ ਬਹੁਤ ਵਧੀਆ ਨੇ ਮੈਨੂੰ ਬਹੁਤ ਵਧੀਆ ਲੱਗੇ ਰੀਜ਼ਨ ਮੈਂ ਤੁਹਾਨੂੰ ਦੱਸਦਾ ਮੈਂ ਨਾ ਇੱਦੋਂ ਪਹਿਲਾਂ ਬਹੁਤ ਸਾਰੇ ਏਜੰਟ ਫਾਇੰਡ ਕੀਤੇ ਸੀਗੇ ਕਦੇ ਮੈਂ ਕਿਸੇ ਕੋਲ ਵਗ ਜਾਂਦਾ ਕਦੇ ਕਿਸੇ ਕੋਲ ਆਪਣੇ ਫੇਮਸ ਹੈਗੇ ਨੇ ਯਾਰ ਪੰਜਾਬ 'ਚ ਬਥੇਰੇ ਤੁਸੀਂ ਜਾਣਦੇ ਹੋਵੋਗੇ ਅਤੇ ਨਾ ਆਪਾਂ ਲੈਂਦੇ ਨਹੀਂ ਕਿਸੇ ਦਾ ਨਾ ਹੀ ਲੈਣਾ ਚਾਹੀਦਾ ਨਾ ਕਿਸੇ ਦਾ ਅਤੇ ਪਤਾ ਕੀ ਗੱਲ ਆ ਆਪਾਂ ਉਹਨਾਂ ਕੋਲ ਚਲੇ ਜਾਂਦੇ ਹਾਂ ਉਹ ਪਹਿਲਾਂ ਆਪਾਂ ਨੂੰ ਕੰਸਲਟੈਂਟ ਪੂਰੀ ਵਧੀਆ ਕਰਦੇ ਨੇ ਯਾਰ ਐਂ ਬੰਦੇ ਦਾ ਮਾਇੰਡ ਵਾਸ਼ ਕਰ ਦਿੰਦੇ ਨੇ ਵੀ ਆਪਣਾ ਵੀਜ਼ਾ ਇੰਨਾ ਹਾਈ ਕੋਲ ਆਊਗਾ ਅਤੇ ਜਦੋਂ ਆਪਾਂ ਉਹਨਾਂ ਕੋਲ ਫਾਈਲ ਸਟਾਰਟ ਕਰ ਦਿੰਦੇ ਹਾਂ ਨਾ ਦੂਜੇ ਏਜੰਟ ਵਰਗਿਆਂ ਕੋਲ ਕਿਸੇ ਕੋਲ ਵੀ ਜਾਂ ਲਾ ਲਓ ਬਿਨਾਂ ਸੋਚੇ ਸਮਝੇ ਆਪਾਂ ਉਹਨਾਂ ਨੂੰ ਸਟਾਰਟ ਕਰ ਦਿੰਦੇ ਹਾਂ ਫਾਈਲ ਪ੍ਰੋਸੈਸਿੰਗ ਅਤੇ ਬਾਅਦ ਵਿੱਚ ਨਾ ਪਤਾ ਕੀ ਕਰਦੇ ਨੇ ਉਹ ਨਾ ਤਾਂ ਯਾਰ ਉਹ ਰਿਪਲਾਈ ਕਰਨ ਬੰਦੇ ਦਾ ਪਹਿਲਾਂ ਤਾਂ ਐਂ ਜਚਾ ਦੇਣਗੇ ਗੱਲਾਂ ਪੂਰੀਆਂ ਆਪਾਂ ਨੂੰ ਐਂ ਲੱਗ ਜਾਊਗਾ ਵੀ ਬੰਦੇ ਪੂਰੇ ਘੈਂਟ ਨੇ ਹੋਨੈਸਟਲੀ ਬੰਦੇ ਨੇ ਇਹਨਾਂ ਵਰਗਾ ਤਾਂ ਪੰਜਾਬ 'ਚ ਕੋਈ ਬੰਦਾ ਹੀ ਨਹੀਂ ਹੈਗਾ ਗਾ ਉਦੋਂ ਬਾਅਦ ਉਹ ਕਰਦੇ ਕੀ ਨੇ ਨਾ ਤਾਂ ਆਪਣਾ ਮੈਸੇਜ ਦਾ ਰਿਪਲਾਈ ਕਰਨ ਛੇ ਛੇਤੀ ਅਤੇ ਨਾ ਆਪਾਂ ਨੂੰ
ਕਾਲ ਵਗੈਰਾ ਪਿੱਕ ਕਰਨਾ। ਜੋ ਆਪਾਂ ਕਾਲ ਕਰਦੇ ਹਾਂ ਤਾਂ ਆਪਾਂ ਨੂੰ ਕੋਈ ਰਿਪਲਾਈ ਮਿਲਦਾ ਕਿ ਅਸੀਂ ਥੋੜ੍ਹਾ ਜਿਹਾ ਬਿਜ਼ੀ ਸੀ, ਤੁਹਾਨੂੰ ਬਾਅਦ 'ਚੋਂ ਗੱਲ ਕਰਦੇ ਹਾਂ। ਕਿੱਥੇ ਉਹਨਾਂ ਨੂੰ ਆਪ ਦੱਸਣਾ ਚਾਹੀਦਾ ਯਾਰ ਵੀ ਤੁਹਾਡੀ ਬੱਚੇ ਫਾਈਲ ਇੱਦਾਂ ਇੱਦਾਂ ਕਰਕੇ ਇੱਥੇ ਤੱਕ ਪਹੁੰਚ ਗਈ, ਟਰੈਕਿੰਗ ਸਿਸਟਮ ਇਹ ਹੈ ਤੁਹਾਡਾ ਅਤੇ ਸਟੇਟਸ ਇਹ ਹੈ ਤੁਹਾਡੇ ਫਾਈਲ ਦਾ। ਕਿੱਥੇ ਆਪਾਂ ਨੂੰ ਯਾਰ ਮੱਥਾ ਮਾਰਨਾ ਪੈਂਦਾ ਗਾ। ਮੇਰੇ ਨਾਲ ਇੱਦਾਂ ਚੀਜ਼ ਬਥੇਰੀ, ਮੈਂ ਸੀਨ ਕੀਤਾ ਬਥੇਰਾ ਕੁਛ ਹੋਇਆ ਮੇਰੇ ਨਾਲ ਇੱਦਾਂ। ਫਿਰ ਮੈਂ ਘੱਟੋ ਘੱਟ ਤੁਸੀਂ ਐਂ ਲਾ ਲਓ ਮੈਂ 10 ਤੋਂ ਲੈ ਕੇ 15 ਏਜੰਟ ਕੋਲ ਚਲਾ ਗਿਆ ਸੀ ਇਹਨਾਂ ਤੋਂ ਐੱਸ ਆਰ ਵੀਜ਼ਾ ਤੋਂ ਜਾਣ ਤੋਂ ਪਹਿਲਾਂ, ਅਤੇ ਮੈਨੂੰ ਲਾਸਟ ਵਿੱਚ ਇਹ ਐੱਸ ਆਰ ਵੀਜ਼ਾ ਵਾਲੇ ਮਿਲੇ। ਮੈਂ ਇਹਨਾਂ ਨਾਲ ਇੰਸਟਾਗ੍ਰਾਮ ਵਗੈਰਾ ਅਤੇ ਯੂਟਿਊਬ 'ਤੇ ਕਾਫੀ ਰਿਸਰਚ ਕੀਤੀ। ਇਹਨਾਂ ਕੋਲ ਗਿਆ ਹਰਜੋਤ ਮੈਮ ਜਿਹੜੇ ਆਪਣੇ ਹੈਗੇ ਨੇ ਅਤੇ ਇੱਕ ਭੁਪਿੰਦਰ ਸਰ ਨੇ, ਇਹਨਾਂ ਕੋਲ ਗਿਆ ਅਤੇ ਉੱਥੇ ਜਾ ਕੇ ਮੈਨੂੰ ਲੱਗਿਆ ਯਾਰ ਵੀ ਹਾਂ ਗੱਲਬਾਤ ਹੈ। ਇਹਨਾਂ ਦਾ ਮੈਂ ਤੁਹਾਨੂੰ ਐਕਸਪੀਰੀਅੰਸ ਦੱਸ ਦਾਂਗਾ। ਇਹ ਯਾਰ ਮੈਨੂੰ ਮਿੰਟਾਂ ਮਤਲਬ ਮੈਂ ਮੈਸੇਜ ਕਰਦਾ ਸੀਗਾ, ਰਿਪਲਾਈ ਵੀ ਨਾਲ ਦੀ ਨਾਲ ਕਰ ਦਿੰਦੇ ਸੀਗੇ, ਅਤੇ ਕਾਲ ਕਰਦਾ ਸੀ ਤਾਂ ਕਾਲ ਵੀ ਪਿੱਕ ਕਰ ਲੈਂਦੇ ਸੀਗੇ ਹਮੇਸ਼ਾ ਹਮੇਸ਼ਾ। ਮਤਲਬ ਇਹਨਾਂ ਨੇ ਮੇਰੀ ਪੂਰੀ ਸਪੋਰਟ ਕੀਤੀ ਹੈ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜਿਵੇਂ ਫਰੋਡਬਾਜ਼ੀ ਵਾਲੀ ਕੋਈ ਗੱਲ ਨਹੀਂ ਹੈਗੀ। ਓਨੈਸਟਲੀ ਬੰਦੇ ਨੇ, ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਕਿ ਪੰਜਾਬ ਵਿੱਚ 10 ਏਜੰਟ 100 ਵਿੱਚੋਂ 10 ਏਜੰਟ ਇਹ ਜਿਹੇ ਨੇ ਜਿਹੜੇ ਓਨੈਸਟਲੀ ਨੇ, ਇਮਾਨਦਾਰ ਨੇ, ਕੋਈ ਘਪਲਾਬਾਜ਼ੀ ਨਹੀਂ ਹੈਗੀ। ਉਹਨਾਂ 10 ਲਿਸਟ ਵਿੱਚੋਂ ਬਈ ਇੱਕ ਇਹ ਐੱਸ ਆਰ ਵੀਜ਼ਾ ਕੰਸਲਟੈਂਟ ਆਪਣੇ ਆਉਂਦਾ। ਮੈਂ ਆਪਦੇ ਤਰਫੋਂ ਕਹਿ ਰਿਹਾ, ਮੈਂ ਇਹ ਕੋਈ ਪ੍ਰਮੋਸ਼ਨਲ ਵੀਡੀਓ ਨਹੀਂ ਹੈਗੀ, ਨਾ ਉਹਨਾਂ ਨੇ ਮੈਨੂੰ ਕੋਈ ਪੈਸੇ ਦਿੱਤੇ ਕਿ ਅਮਨ ਤੂੰ ਸਾਡੀ ਪ੍ਰਮੋਸ਼ਨ ਕਰ, ਇੱਦਾਂ ਦਾ ਕੁਛ ਨਹੀਂ ਹੈਗਾ ਬਈ। ਮੈਂ ਦਿਲੋਂ ਦੱਸ ਰਿਹਾ, ਦਿਲੋਂ ਤੁਹਾਨੂੰ ਪਤਾ ਹੀ ਹੋਣਾ ਮੈਂ ਜਿਹੜੀ ਵੀਡੀਓ ਵੀ ਬਣਾਉਣਾ ਬਈ ਹਮੇਸ਼ਾ ਦਿਲੋਂ ਬਣਾਉਣਾ ਆਪਦੀ ਵੀਡੀਓ, ਇਮਾਨਦਾਰੀ ਤੌਰ 'ਤੇ ਬਣਾਉਣਾ, ਸੱਚ ਹੀ ਦੱਸਦਾ ਉਹਨਾਂ ਹਰ ਇੱਕ ਵੀਡੀਓ ਵਿੱਚ। ਕੋਈ ਆਪਣੀ ਝੂਠੀ ਵੀਡੀਓ ਨਹੀਂ, ਕੋਈ ਆਪਣਾ ਕੋਈ ਐਂ ਨਹੀਂ ਕੋਈ ਆਪਣਾ ਵੀ ਚੈਨਲ ਗਰੋ ਹੋਵੇ ਕਿ ਮੈਂ ਫਾਲਤੂ ਗੱਲਾਂ ਜਬੜਿਆਂ ਮਰੀ ਜਾਵਾਂ ਕੰਟੈਂਟ ਵਿੱਚ, ਇੱਦਾਂ ਦੀ ਵੀ ਕੋਈ ਗੱਲ ਨਹੀਂ। ਤੁਸੀਂ ਦੇਖੀਆਂ ਹੋਣਗੀਆਂ ਮੇਰੇ ਪ੍ਰੀਵੀਅਸਲੀ ਵੀਡੀਓ ਸਾਰੀਆਂ, ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਏਜੰਟ ਬਹੁਤ ਵਧੀਆ ਨੇ ਇਹ ਹਰਜੋਤ ਮੈਮ। ਮੈਂ ਹਜੇ ਵੀ ਥੈਂਕਸ ਕਰਦਾ ਹਰਜੋਤ ਮੈਮ ਦਾ, ਭੁਪਿੰਦਰ ਸਰ ਦਾ ਅਤੇ ਉਹਨਾਂ ਦੀ ਸਾਰੀ ਟੀਮ ਦਾ ਜਿਨ੍ਹਾਂ ਨੇ ਮੇਰਾ ਵੀਜ਼ਾ ਅਪਰੂਵ ਕਰਕੇ ਦਿੱਤਾ PTE 'ਤੇ। ਬਹੁਤ ਸਾਰੇ ਸਟੂਡੈਂਟ ਨੇ ਕਿ PTE 'ਤੇ ਵੀਜ਼ਾ ਨਹੀਂ ਲੱਗਦਾ, ਵੀਜ਼ਾ ਕਿਵੇਂ ਆਉਂਦਾ, ਅਤੇ ਕਈ ਕਹਿੰਦੇ ਨੇ ਵੀ PTE ਕਿਉਂ ਕਰਦੇ ਤੁਸੀਂ, ਆਈਲੈਟਸ ਕਿਉਂ ਨਹੀਂ ਕਰਦੇ ਵੀ ਹੈ। ਬਈ ਦੇਖੋ, ਆਈਲੈਟਸ ਹੋ ਗਿਆ, PTE ਹੋ ਗਿਆ, ਇਹ ਅਲੱਗ ਅਲੱਗ ਸਿਸਟਮ ਹੁੰਦਾ ਇਹਨਾਂ ਦਾ। ਆਈਲੈਟਸ ਵਿੱਚ SDS ਫਾਈਲ ਲੱਗਦੀ ਹੈ ਅਤੇ PTE ਵਿੱਚ ਨੋਨ SDS ਫਾਈਲ ਲੱਗਦੀ ਹੈ। ਨੋਨ SDS ਯਾਨੀ ਡਾਕੂਮੈਂਟ ਥੋੜ੍ਹੇ ਜਿਹੇ ਜ਼ਿਆਦਾ ਹੋ ਜਾਂਦੇ ਨੇ, ਜਿਵੇਂ ਫਾਈਨੈਂਸ਼ਲੀ ਆਪਾਂ ਦਿਖਾ ਦਿੰਦੇ ਹਾਂ ਸੇਵਿੰਗ ਅਕਾਊਂਟ ਵਗੈਰਾ, ITRs ਵਗੈਰਾ। ਜਿਹੜਾ SDS ਫਾਈਲ ਹੁੰਦਾ ਉਹਦੇ 'ਤੇ ਥੋੜ੍ਹੇ ਜਿਹੇ ਘੱਟ ਡਾਕੂਮੈਂਟ ਲੱਗਦੇ ਨੇ, ਜ਼ਿਆਦਾ ਨਹੀਂ ਥੋੜ੍ਹੇ ਜਿਹੇ ਘੱਟ। ਪਰ ਹੁੰਦੀ ਬਈ ਸਾਰੀ ਕਿਸਮਤ ਹੀ ਹੈ ਇਹ, ਜੇ ਬੰਦੇ ਦੀ ਰਿਜੈਕਸ਼ਨ ਲਿਖੀ ਹੋਣੀ ਕਿਸਮਤ 'ਚ ਤਾਂ ਬਈ ਉਹ SDS ਫਾਈਲ 'ਚ ਵੀ ਆ ਜਾਣੀ ਆ, ਜੇ ਬੰਦੇ ਦੀ ਰਿਜੈਕਸ਼ਨ ਲਿਖੀ ਹੋਣੀ ਕਿਸਮਤ 'ਚ ਤਾਂ ਉਹ 8 'ਤੇ ਵੀ ਆ ਜਾਣੀ ਆ IELTS 'ਚ। ਮੇਰਾ ਕਹਿਣ ਦਾ ਮਤਲਬ ਤੁਹਾਨੂੰ ਡੀਮੋਟੀਵੇਟ ਕਰਨਾ ਨਹੀਂ ਹੈ, ਮੇਰਾ ਕਹਿਣ ਦਾ ਮਤਲਬ ਐਂ ਹੈ ਕਿ ਤੁਸੀਂ ਇਹ ਨਾ ਸਮਝੋ ਕਿ IELTS 'ਤੇ ਹੀ ਵੀਜ਼ਾ ਆਉਂਦਾ ਵੀ PTE 'ਤੇ ਆਉਣਾ ਨਹੀਂ। ਐਗਜ਼ਾਮਪਲ ਬਈ ਮੈਂ ਤੁਹਾਡੇ ਸਾਹਮਣੇ ਹੀ ਹਾਂ, ਮੇਰਾ PTE 'ਤੇ ਵੀਜ਼ਾ ਆਇਆ ਇਹਨਾਂ ਕੋਲ। ਬਾਕੀ ਆਉਣ ਵਾਲੀਆਂ ਵੀਡੀਓ ਵਿੱਚ ਮੈਂ ਕਾਫੀ ਕੁਛ ਤੁਹਾਨੂੰ ਇਨਫੋਰਮੇਸ਼ਨ ਦਊਂਗਾ, ਫਾਈਲਿੰਗ ਸਿਸਟਮ ਬਾਰੇ ਦੱਸੂੰਗਾ ਕਿਵੇਂ ਕਿਵੇਂ ਫਾਈਲ ਲੱਗਦੀ ਹੈ, ਡਾਕੂਮੈਂਟ ਕੀ ਕੁਛ ਹੁੰਦੇ ਨੇ, ਕਾਫੀ ਕੁਛ ਇਨਫੋਰਮੇਸ਼ਨ ਦਊਂਗਾ। ਅਤੇ ਉੱਥੇ ਕੈਨੇਡਾ ਜਾ ਕੇ ਮੈਂ ਕਾਫੀ ਸਾਰੇ ਵਲੌਗ ਇਦੋਂ ਬਾਅਦ ਮੇਰੇ ਆਉਣਗੇ, ਅਪਕਮਿੰਗ ਵਲੌਗ ਵਿੱਚ ਰੱਖ ਰੱਖੇ ਨੇ, ਡੇ ਬਾਏ ਡੇ ਰਿਲੀਜ਼ ਹੁੰਦੇ ਜਾਣਗੇ। ਤੁਸੀਂ ਬਈ ਕਰਨਾ ਕੀ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮੈਂ ਅੱਜ ਤੱਕ ਤੁਹਾਨੂੰ ਕਿਸੇ ਨੂੰ ਇਹ ਨਹੀਂ ਕਿਹਾ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਅੱਜ ਪਹਿਲੀ ਵਾਰ ਆਹ ਵਲੌਗ ਵਿੱਚ ਕਹਿ ਰਿਹਾ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਬਈ ਤੁਹਾਨੂੰ ਬੈਨੀਫਿਟ ਹੀ ਹੋਊਗਾ, ਤੁਹਾਨੂੰ ਮੇਰੇ ਵੱਲੋਂ ਇਨਫੋਰਮੇਸ਼ਨ ਹੀ ਮਿਲੂਗੀ। ਜਿੱਥੇ ਮੈਂ ਜਾ ਰਿਹਾ ਉਹ ਏਰੀਏ ਦੀ ਇਨਫੋਰਮੇਸ਼ਨ ਮਿਲੂਗੀ, ਵੀਜ਼ੇ ਦੀ ਇਨਫੋਰਮੇਸ਼ਨ ਮਿਲੂਗੀ, PTE ਦੀ ਇਨਫੋਰਮੇਸ਼ਨ ਮਿਲੂਗੀ, ਅਤੇ ਹੋਰ ਇਮੀਗ੍ਰੇਸ਼ਨ ਰਿਲੇਟਡ ਬਈ ਇਨਫੋਰਮੇਸ਼ਨ ਮਿਲੂਗੀ, ਕੈਨੇਡਾ ਦੀ ਫਾਈਲਿੰਗ ਸਿਸਟਮ ਬਾਰੇ ਇਨਫੋਰਮੇਸ਼ਨ ਮਿਲੂਗੀ। ਇਸ ਲਈ ਤੁਹਾਡਾ ਬੈਨੀਫਿਟ ਹੀ ਆ ਬਈ, ਜੇ ਤਾਂ ਸਬਸਕ੍ਰਾਈਬ ਕਰ ਲਉਂਗੇ ਤਾਂ ਤੁਹਾਨੂੰ ਇਨਫੋਰਮੇਸ਼ਨ ਤੁਹਾਡੇ ਕੋਲ ਟਾਈਮ ਟੂ ਟਾਈਮ ਪਹੁੰਚਦੀ ਰਹੂਗੀ। ਜੇ ਨਾ ਵੀ ਸਬਸਕ੍ਰਾਈਬ ਕਰੋਗੇ ਬਈ ਕੋਈ ਧੱਕਾ ਨਹੀਂ ਹੈ, ਜਿਵੇਂ ਤੁਹਾਡਾ ਦਿਲ ਕਰਦਾ ਉਵੇਂ ਕਰ ਲਿਓ, ਮੇਰਾ ਮਕਸਦ ਤੁਹਾਨੂੰ ਇਨਫੋਰਮੇਸ਼ਨ ਦੇਣਾ ਹੀ ਹੈ, ਠੀਕ ਆ ਬਈ। ਬਾਕੀ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਣਾ ਅੱਜ ਦਾ, ਅਤੇ ਮਿਲਦੇ ਹਾਂ ਫਿਰ ਨੈਕਸਟ ਵਲੌਗ ਵਿੱਚ। ਥੈਂਕ ਯੂ।